ਹੌਸਲੇ ਨਾਲ, ਹੌਸਲੇ ਨਾਲ ਪੜਦਾ ਸਾਰਿਆਂ ਵਾਸਤੇ ਪੀਆਂ। ਨਾ ਰੋਣਾ ਹੋਵੀ ਆ, ਨਾ ਮਜਲੇ ਸਿਚਾਵੇ ਆ, ਨਾ ਮਿੱਟੀ ਤੇ ਬਾਵੇ ਆ। ਜਿਹੜੇ ਛੋਟੀ ਔਲਾਦ ਵਾਲੇ ਬੈਠੇ ਹੋ, ਮੈਂ ਕੋ ਸਯਾ ਸਮਝ ਕੇ ਮਾਫ ਚ ਕਰਾਏ। ਅੱਗੇ ਧੀ ਡੇ ਦੀ ਖੜੀ ਆਈ, ਪਿਓ ਮਰੀਂਦਾ ਰਿਹਾ। ਜਦਾਂ ਧੀ ਖੰਜਰ ਚ ਹੱਥ ਪਾਤਾ ਹੈ, ਮੈਂ ਕੋ ਜ਼ਿਕਰ ਦੀ ਕਸਮ ਹੈ, ਹੁਣ ਪਿਓ ਡੇ ਦਾ ਪਿਆਈ ਧੀ ਕੋ ਤਮਾਚਾ ਮਾਰਾ ਹੈ। ਹੁਸੈਨ ਖੰਜਰ ਦੇ ਹੇਠ ਤੜਪਾਏ, ਅੱਬਾਸ ਦੀ ਲਾਸ਼ ਜੋ ਦੇਖ ਆਦਾ ਮੈਂ ਗੁਰਬਤ ਦੇਖ, ਅੱਬਾਸ ਬਿਰਾ ਮੈਂ ਧੀ ਕੋ ਸਿਮੇਰ। ਹੁਸੈਨ ਦੇ ਕਤਲ ਦਾ ਗਵਾਹ ਵੀ ਆਉਂਦੇ, ਉੱਠੀ ਕੇ ਇਸਤਕਬਾਲ ਕਰੇ ਜੋ ਇਹਦਾ, ਉੱਠੀ ਕੇ ਇਸਤਕਬਾਲ ਮਾਸੂਮਾ ਵੀ ਕੀਤਾ। ਹੁਣ ਮੈਂ ਦੱਸੇਨਾ ਹੁਸੈਨ ਸਖੀ ਕਿਤਨੇ, ਦੇਖ ਸੋ ਮੇਰੀ ਤਰਫ, ਦੇਖ ਸੋ ਮੇਰੀ ਤਰਫ, ਇੰਨਾ ਵੀ ਦਰਬ ਮਾਰੀ ਇਹਦਾ ਠੱਡਾ ਸਾਹ ਨਿਕਲੇ। ਸਯਾ ਦਾਦਾ ਜੇ ਹੱਥ ਪਾਉਣੇ ਨੂੰ ਤੇ ਦੂਹੇ ਕਟੀਜ ਗਏ, ਠੱਡਾ ਸਾਹ ਕਿਉਂ ਭਰੇ ਨੇ? ਆਦਮ ਮੈਂ ਜ਼ਰਬਾ ਮਰੇ ਨਾ, ਤੁਹਾਡਾ ਲਹੂ ਨਹੀਂ ਨਿਕਲਦਾ। ਸਯਾ ਦਾਦਾ ਕੰਡ ਕਰ, ਮੈਂ ਤੇਰੀ ਮਦਦ ਕਰੇ ਨਾ। ਜੇ ਮੇਰਾ ਤੇ ਮੈਂ ਕੰਡ ਕੀਤੀ, ਮੈਂ ਦੇ ਕੰਨਾ ਸੁਣੇ ਹੁਸੈਨ ਤੇ ਅੰਮਾ ਗੱਲ ਚਾ, ਨਾਨੇ ਕੁਆ ਕਾ ਹੱਥ ਚਾਵੇ, ਉਹ ਮੇਰਾ ਕਾਤਲ ਥੱਕ ਪੀ। ਇੱਕ ਦਫਾ ਦੁਆ ਮੰਗੋ, ਇੱਥੇ ਹੀ ਹੱਥ ਚਾਓ। ਮੈਂ ਦੁਆ ਪਿਆ ਮੰਗਣਾ, ਦਾ ਪੁੱਤਰ ਵੀ ਇੱਕ ਧੀ ਜ਼ਰੂਰ ਹੋਵੀ। ਨਵੀਂ ਦਰਬ ਮਾਰੀਅਸ, ਖੂਨ ਦਾ ਫੁਹਾਰਾ ਨਿਕਲੇ, ਸਕੀਨਾ ਮਕਤਲ ਦਾ ਫਜੀਏ, ਚਾਚੇ ਦੀ ਲਾਸ਼ ਤੇ ਆ ਕੇ ਆ ਦੀ ਪਿਆ ਸਾਇਆ ਕੱਢ ਕੱਢ, ਉਹ ਕਤਲ ਕਰੇਂਦਾ ਏ ਮੈਂ ਦੇ ਪਿਓ ਕੋ ਸਿਮਰ ਕਮੀਨਾ, ਹਰ ਜ਼ਰਬ ਤੇ ਤੈਦਾ। ਚਲੋ ਆਦਮ ਨੂੰ ਹੱਥ ਚਪੜੋ, ਉਹ ਆਖਰੀ ਅਦਾਦਾਰ ਤੱਕ ਕਿਆ ਹੁਸੈਨ ਦੇ ਸਰ ਕੋ ਇੰਚ ਹੈ। ਮੈਂ ਕੋ ਜ਼ਿਕਰ ਦੀ ਕਸਮ ਹੈ, ਬੇਅਦਬੀ ਦੇ ਨਾਲ ਚਾਹੇ ਸਕੀਨਾ ਝੋਲੀ ਬਣੀ ਏ, ਰੋਕਿਆ ਦੀ ਤੈ ਕੋ ਚਾਵਣ ਦਾ ਨਹੀਂ ਡਾਂਦਾ, ਮੈਂ ਕੋ ਸਰ ਬਾਬੇ ਦਾ ਚਾਵਣ ਦੇ, ਤੈ ਆਪਣਾ ਕੰਮ ਤਾਂ ਕਰ ਛੋੜੇ, ਮੈਂ ਕੋ ਹੱਥ ਤੇ ਫੇਰ ਬਣਾ। ਕਿਤਨੇ ਬੰਦੇ ਜਿਹੜੇ ਮਾਤਮ ਦਾ ਹੱਕ ਅਦਾ ਕਰੇ ਸਨ, ਇਹ ਆਦਮ ਮੈਂ ਕੋਈ ਗਲਤ ਚਾਹੇ ਰੁਨੀਏ ਤੇ ਰੋਕਿਆ ਦੀਏ, ਜਿੰਨਾ ਜ਼ੁਲਫਾ ਵਿੱਚ ਹੱਥ ਪਾਇਆ ਹੈ ਇਤਾਂ ਮਣੀ ਕੰਜੀਆਂ ਦੇ ਦੀ, ਇੱਕ ਵਾਲ ਜੋ ਤੁਰਟ ਪਵੇ ਬਾਬੇ ਦਾ ਵਧੀ ਸਾ ਸਾ ਨੀਰਵ। ਕਹਿੰਦਾ ਦਿਲ ਲੁਖੇ ਮੇਰੀ ਦਾਗਰੀ ਦਾ ਔਖਾ ਵੇਣ, ਸਯਾ ਸਮਝ ਕੇ ਮਾਫ ਕਰਾਏ। ਹੁਸੈਨ ਦਾ ਸਰ ਚਾਇਸ ਸਿੱਧਾ ਅੱਬਾਸ ਦੀ ਲਾਸ਼ ਤੇ ਆਏ, ਜਿਹੜੇ ਬੁਰਕੇ ਘੁਰਾਉਂਦੇ ਹੋ ਅੱਬਾਸ ਦੀ ਲਾਸ਼ ਤੇ ਆ ਕੇ ਆਦਾ ਹੈ ਪੀਆ ਬੁਰਕੇ ਲੁੱਟਾ ਰਹਿੰਦਾ।